ਚੱਖ ਬੋਲਣ ਕਿਆ ਜਗ ਸਿਉ ਬਾਦ ਝੂਰ ਮਰੈ ਦੇਖੈ ਪਰਮਾਦ ਜਨਮ ਮੁਏ ਨਹੀਂ ਜੀਵਨ ਆਸਾ ਆਏ ਚੱਲੇ ਭੈ ਆਸ ਨਿਰਾਸਾ ਝੂਰ ਝੂਰ ਚੱਖ ਮਾਟੀ ਰਲ ਜਾਏ ਕਾਲ ਨਚਾਂਪੈ ਹਰ ਗੁਣ ਗਾਈ ਪਾਈ ਨਵ ਨਿਦ ਹਰ ਕੈ ਨਾਈ ਆਪੇ ਦੀ ਵੈ ਸਹਿਜ ਸੁਭਾਈ ਯਾਨੋ ਬੁਲੈ ਆਪੀ ਜੈ ਆਪੀ ਸਮਝੈ ਆਪੀ ਸੂਝੈ ਗੁਰ ਕਾ ਕਹਿਆ ਅੰਕ ਸਮਾਵੈ ਨਿਰਮਲ ਸੂਚੀ ਸਾਚੋ ਭਾਵੈ ਗੋਰ ਸਾਗਰ ਰਤਨੀ ਨਹੀਂ ਟੋਟ ਲਾਲ ਪਦਾਰਥ ਸਾਚ ਅਖੋਟ ਗੁਰ ਕਹਿਆ ਸਾਕਾਰ ਕਮਾਵੋ ਗੋਰੀ ਕੀ ਕਰਨੀ ਕਾਹੇ ਤਾਵ ਨਾਨਕ ਗੁਰਮਤਿ ਸਾਚ ਸਮਾਵ ਟੂਟੈ ਨੇ ਹੋ ਕੇ ਬੋਲੈ ਸਹੀ ਟੂਟੈ ਬਾ ਦੂਹ ਦਿਸ ਗਹੀ ਟੂਟ ਪ੍ਰੀਤ ਗਈ ਬੁਰਬੋਲ ਦਰਮਤ ਪਰ ਹਰ ਛਾੜੀ ਢੋਲ ਟੂਟੈ ਗੰਠ ਪੜੈ ਵਿਚਾਰ ਗੁਰ ਸਬਦੀ ਘਰ ਕਾਰਜ ਸਾਰ ਟੂਟਾ ਗੰਠ ਪੜੈ ਵਿਚਾਰ ਗੁਰ ਸਬਦੀ ਘਰ ਕਾਰਜ ਸਾਰ ਲਾਹਾ ਸਾਜ ਨਤੋ ਆਵੈ ਟੂਟਾ ਤ੍ਰਿਭਵਨ ਠਾਕੁਰ ਪ੍ਰੀਤਮ ਮੂਟਾ ਠਾਕ ਕੋ ਮਨੁਆ ਰਾਖੋ ਠਾਈ ਟਹਿਕ ਮੂਈ ਆਵ ਗਣ ਪਛਤਾਇ ਠਾਕੁਰ ਇੱਕ ਸਬਾਈ ਨਾਰ ਬਹੁ ਦੇਵੇਸ ਕਰੇ ਕੂੜਿਆਰ ਪਰ ਘਰ ਜਾਤੀ ਠਾਕ ਰਹਾਈ ਮਹਿਲ ਬੁਲਾਈ ਠਾਕ ਨ ਪਾਈ ਸਬਦ ਸਵਾਰੀ ਸਾਚ ਪਿਆਰੀ ਸਾਈ ਸੁਹਾਗਣ ਠਾਕੁਰ ਧਾਰੀ ਡੋਲਟ ਡੋਲਤ ਹੀ ਸਖੀ ਡੋਲਤ ਡੋਲਤ ਹੈ ਸਖੀ ਫਾਟੇ ਚੀਰ ਸੀਗਾਰ ਡਾਹ ਪਣ ਤਨ ਸੁਖ ਨਹੀਂ ਬਿਨ ਡਰ ਬਿਨ ਟੀਡਾਰ ਡਰਪ ਮੁਈ ਘਰ ਆਪਣੈ ਢੀਠੀ ਕੰਤ ਸੁਜਾਨ ਡਰ ਰਖਿਆ ਗੁਰ ਆਪਣੈ ਨਿਰਪਉ ਨਾਮ ਵਕਾਨ ਦੂਗਰ ਵਾਸ ਤਿਖਾ ਕਣੀ ਜਬ ਦੇਖਾਂ ਨਹੀਂ ਦੂਰ ਤਿਖਾ ਨਿਵਾਰੀ ਸਬਦ ਮਨ ਅੰਮ੍ਰਿਤ ਪੀਆ ਭਰਪੂਰ ਦੇਹ ਦੇਹ ਆਖੈ ਸਭ ਕੋਈ ਜੈ ਭਾਵੈ ਤੈ ਦੇ ਗੁਰੂ ਦੁਆਰੇ ਦੇਵ ਸੀ ਤਿਖਾ ਨਿਵਾਰੈ ਸੋਇ ਟੰਡੋ ਲਤ ਟੁੱਟਦ ਹੌ ਫਿਰੀ ਟਹਿ ਟਹਿ ਪਵਨ ਕਰਾਰ ਭਾਰੇ ਟਹਿਤੇ ਟਹਿ ਪਏ ਹੌਲੇ ਨਿਕਸੇ ਪਾਰ ਅਮਰ ਅਜਾਚੀ ਹਰ ਮਿਲੇ ਤਿਨ ਕਹਿ ਹਉ ਬਲ ਜਾਉ ਤਿਨ ਕੀ ਧੂੜ ਅਗੁੱਲੀਐ ਸੰਗਤ ਮੇਲ ਮਿਲਾਉ ਮਨ ਦੀਆ ਗੁਰ ਆਪਣੈ ਪਾਇਆ ਨਿਰਮਲ ਨਾਉ ਜਿਨ ਨਾਮ ਦੀਆ ਤਿਸ ਸੇਵਸਾ ਤਿਸ ਬਲਹਾਰੈ ਜਾਉ ਜੋ ਉਸਾਰੇ ਸੋ ਢਾਸੀ ਤਿਸ ਬਿਨ ਅਵਰ ਨਕ ਹੋਏ ਗੁਰ ਪ੍ਰਸਾਦੀ ਤਿਸ ਸੰਮਲਾ ਤਾ ਤਨ ਦੂਖ ਨ ਹੋਏ ਅਨਾ ਕੋ ਮੀਰਾ ਕਿਸ ਗਹੀਣਾ ਕੋ ਹੋਆ ਨ ਹੋਗ ਆਵਣ ਜਾਣ ਬਿਗੁਚੀਐ ਦੁਬਿਦਾ ਵਿਆਪੈ ਰੋਗ ਅਨਾਮ ਵਿਹੂਣੇ ਆਦਮੀ ਕਲਰ ਕੰਦ ਗਰੰਤ ਵਿਣ ਨਾਵੈ ਕਿਉ ਛੂਟੀਐ ਜਾਇ ਰਸਾਤਲ ਅੰਤ ਗਣਤ ਗਣ ਆਵੈ ਅਖਰੀ ਅਗਣਤ ਸਾਚਾ ਸੋਇ ਅਗੇ ਯਾਨੀ ਮਤ ਹੀਣ ਹੈ ਗੁਰ ਬਿਨ ਗਿਆਨ ਨਾ ਹੋਏ ਟੂਟੀ ਤੰਤਰ ਬਾਬ ਕੀ ਵਾਜੈ ਨਹੀਂ ਵਿਜੋਗ ਵਿਛੜ ਆ ਮਿਲੈ ਪ੍ਰਭੂ ਨਾਨਕ ਕਰ ਸੰਜੋਗ ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ ਤਤ ਚੁਗਹਿ ਮਿਲ ਏਕ ਸੀ ਤਿਨ ਕੋ ਫਾਸ ਨਰੰਚ ਉਡਹਿ ਤਬੀ ਬੀ ਗੁਲੇ ਬੀ ਗੁਲੇ ਤਾ ਕਹਿ ਜੋਗ ਕਣੀ ਪੰਖ ਟੁਟੇ ਫਾਹੀ ਪੜੀ ਅਵਗਣ ਭੀੜ ਬਣੀ ਬਿਨ ਸਾਚੇ ਕਿਉ ਛੂਟੀ ਐ ਹਰ ਗੁਣ ਕਰਮ ਬਣੀ ਆਪ ਛਡਾਏ ਛੂਟੀ ਐ ਵੱਡਾ ਆਪ ਤਣੀ ਗੁਰ ਪ੍ਰਸਾਦੀ ਛੂਟੀ ਐ ਕਿਰਪਾ ਆਪ ਕਰੇ ਆਪਣੇ ਹੱਥ ਵਡਾਈਆ ਜੈ ਭਾਵੈ ਤੈਦੀ ਥਰ ਥਰ ਕੰਪੈ ਜੀੜਾ ਥਾਨ ਵਿਹੂਣਾ ਹੋਏ ਥਾਨ ਮਾਨ ਸੱਚ ਏਕ ਹੈ ਕਾ ਜਿੰਨਾ ਭੀ ਟੈ ਕੋਏ ਥਿਰ ਨਾਰਾਇਣ ਥਿਰ ਗੁਰੂ ਥਿਰ ਸਾਚਾ ਵਿਚਾਰ ਸੋਰ ਨਾਰਨਾਥ ਹੈ ਨਾਥ ਤੂ ਨਿਧਾਰਾ ਆਧਾਰ ਸਰਬੇ ਥਾਨ ਤਨੰਤਰੀ ਤੂ ਦਾਤਾ ਦਾਤਾਰ ਜਹ ਦੇਖਾ ਤਹ ਏਕ ਤੂ ਅੰਤ ਨ ਪਾਰਾਵਾਰ ਥਾਨ ਥਨ ਅੰਤਰ ਰਵ ਰਹਾ ਗੁਰ ਸਬਦੀ ਵਿਚਾਰ ਅਣ ਮੰਗਿਆ ਦਾਨ ਦੇਵ ਸੀ ਵੱਡਾ ਅਗਮ ਅਪਾਰ ਦਇਆ ਦਾਨ ਦਇਆਲ ਤੂ ਕਰ ਕਰ ਦੇਖਣ ਹਾਰ ਦਇਆ ਕਰਹਿ ਪ੍ਰਭ ਮੀਲ ਲੈ ਖਿਨ ਮਹਿਟਾਹੀ ਉਸਾਰ ਦਾਨਾ ਤੂ ਬਿਨਾ ਤੁਹੀ ਦਾਨਾ ਕੈ ਸਰਦਾਨ ਦਾਲਦ ਭੰਜਨ ਦੁਖ ਦਲਣ ਗੁਰਮੁਖ ਗਿਆਨ ਧਿਆਨ ਧਨ ਗਇ ਬਹਿ ਝੂਰੀਐ ਧਨ ਮਹਿ ਚੀਤ ਗਵਾਰ ਧਨ ਵਿਰਲੀ ਸਚ ਸੰਚਿਆ ਨਿਰਮਲ ਨਾਮ ਪਿਆਰ ਧਨ ਗਿਆ ਤਾ ਜਾਣਦੀ ਜੇ ਰਾ ਚਹਿ ਰੰਗ ਏਕ ਮਨ ਦੀਜੈ ਸਿਰ ਸੋਪੀਐ ਭੀ ਕਰਦੇ ਕੀ ਟੇਕ ਦੰਦਾ ਤਾਵਤ ਰਹਿ ਗਏ ਮਨ ਮੈਂ ਸ਼ਬਦ ਅਨੰਦ ਦੁਰਜਨ ਤੇ ਸਾਜਨ ਭਏ ਭੇਟੇ ਗੁਰ ਗੋਵਿੰਦ ਬਾਨ ਬਾਨ ਫਿਰਦੀ ਢੂਡਦੀ ਬਸਤ ਰਹੀ ਘਰ ਬਾਰ ਸਤਗੁਰ ਮੇਲੀ ਮਿਲ ਰਹੀ ਜਨਮ ਮਰਨ ਦੁਖ ਨਿਵਾਰ ਨਾ ਨਾ ਕਰਤ ਨਛੂਤੀਐ ਵੇਣ ਗੁਣ ਜੰਪੁਰ ਜਾਹੀ ਨਾ ਤਿਸ ਏਹ ਨਾ ਤਿਸ ਏਹ ਨਾ ਓਹ ਹੈ ਅਵਗਣ ਫਿਰ ਪਛਤਾਹੀ ਨਾ ਤਿਸ ਗਿਆਨ ਨਾ ਧਿਆਨ ਹੈ ਨਾ ਤਿਸ ਧਰਮ ਧਿਆਨ ਵਿਣ ਨਾਵੇ ਨਿਰਭਉ ਕਹਾ ਕਿਆ ਜਾਣਾ ਅਭਿਮਾਨ ਥਾਕ ਰਹੀ ਕਿਵ ਅਪੜਾ ਹਾਥ ਨਹੀਂ ਨਾ ਪਾਰ ਨਾ ਸਾਜਨ ਸੇ ਰੰਗਲੇ ਕਿਸ ਪਹਿ ਕਰੀ 부ਕਾਰ ਨਾਨਕ ਪ੍ਰਿਉ ਪ੍ਰਿਉ ਜੇ ਕਰੀ ਮੀਲੇ ਮਿਲਣ ਹਾਰ ਜਿਨ ਵਿਛੋੜੀ ਸੋ ਮੇਲ ਸੀ ਗੁਰ ਕੈ ਹੇਤ ਅਪਾਰ ਪਾਪ ਬੁਰਾ ਪਾਪੀ ਕਉ ਪਿਆਰਾ ਪਾਪ ਲੱਦੇ ਪਾਪੀ ਪਾਸਾਰਾ ਪਰ ਹਰ ਪਾਪ ਪਛਾਣੈ ਆਪ ਨਾ ਤਿਸ ਸੋਗ ਵਿਜੋਗ ਸੰਤਾਪ ਨਰਕ ਪੜੰਤੋਂ ਕਿਉ ਰਹੈ ਕਿਉ ਬੰਚੈ ਜਮਕਾਲ ਕਿਉ ਆਵਣ ਜਾਣਾ ਬਿਸਰੈ ਝੂਠ ਬੁਰਾ ਖੈ ਕਾਲ ਮਨ ਜੰਜਾਲੀ ਵੇੜਿਆ ਭੀ ਜੰਜਾਲਾ ਮਾਹੀ ਵਿਣ ਨਾਵੇ ਕਿਉ ਛੂਟੀ ਐ ਪਾਪੇ ਬਚੈ ਪਚਾਹੀ ਫਿਰ ਫਿਰ ਫਾਹੀ ਫਾਸੈ ਕਊਆ ਫਿਰ ਪਛਤਾਨਾ ਅਬ ਕੀਆ ਹੂਆ ਫਾਤਾ ਚੋਗ ਚੁਗੈ ਨਹੀਂ ਬੂਝੈ ਸਤਗੁਰ ਮਿਲੈ ਤ ਆਖੀ ਸੂਝੈ ਜਿਉ ਮਛਲੀ ਫਾਤੀ ਜਮਜਾਲ ਬਿਨ ਗੁਰ ਦਾਤੀ ਮੁਕਤ ਨ ਭਾਲ ਫਿਰ ਫਿਰ ਆਵੈ ਫਿਰ ਫਿਰ ਜਾਇ ਇਕ ਰੰਗ ਰਚੈ ਰਹਿ ਲਿਵਲਾਈ ਏਵੂ ਛੂਟੈ ਫਿਰ ਪਾਸ ਨ ਪਾਈ ਬੀਰਾ ਬੀਰਾ ਕਰ ਰਹੀ ਬੀਰ ਭਏ ਬੈਰਾਏ ਬੀਰ ਚੱਲੇ ਘਰ ਆਪਣੈ ਬਹਿਣ ਬਿਰਹਿ ਜਲ ਜਾਏ ਬਾਬਲ ਕੈ ਘਰ ਬੇਟੜੀ ਬਾਲੀ ਬਾਲੈ ਨੇਹ ਜੇ ਲੋੜਹਿ ਵਰ ਕਾਮਣੀ ਸਤਗੁਰ ਸੇ ਵਹਿ ਤੇਹ ਬਿਰਲੋ ਗਿਆਨੀ ਬੂਜਣੋ ਸਤਿਗੁਰ ਸਾਚ ਮਿਲੇ ਠਾਕੁਰ ਹਾਥ ਵਡਾਈਆ ਜੈ ਭਾਵੇ ਤੈਦੀ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮਖ ਹੋਏ ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ ਭਨ ਭਨ ਘੜੀਐ ਘੜ ਘੜ ਭਜੈ ਢਾਹੀ ਉਸਾਰੈ ਉਸਰੇ ਢਾਹੈ ਸਰ ਭਰ ਸੋਖੈ ਭੀ ਭਰ ਭੋਖੈ ਸਮਰੱਥ ਵੀ ਪਰਵਾਹੈ ਪਰਮ ਕੁਲਾਨੇ ਭਏ دیਵਾਨੇ ਵਿਣ ਭਾਗਾ ਕਿਆ ਪਾਈਐ ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ ਜਿਨ ਖਿੰਚੈ ਤਿਨ ਜਾਈਐ ਹਰ ਗੁਣ ਗਾਏ ਸਦਾ ਰੰਗ ਰਾਤੀ ਬਹੁੜ ਨ ਪਚਉ ਤਾਈਐ ਪਬੈ ਭਲਹ ਗੁਰਮਖ ਬੂਝੈ ਤਾ ਨਿਜ ਘਰ ਵਾਸਾ ਪਾਈਐ ਬਬੈ ਭੌਜਲ ਮਾਰਗ ਵਿਖੜਾ ਆਸ ਨਿਰਾਸਾ ਤਰੀਐ ਗੁਰ ਪ੍ਰਸਾਦੀ ਆਪੋ ਚੀਨੈ ਜੀਵਤਿਆ এব ਮਰੀਐ ਮਾਇਆ ਮਾਇਆ ਕਰਮੁ ਏ ਮਾਇਆ ਕਿਸੈ ਨਾ ਸਾਥ ਹੰਸ ਚੱਲੈ ਉਠ ਡੁਬਣੋ ਮਾਇਆ ਭੂਲੀ ਆਤ ਮਨ ਝੂਠਾ ਜਮ ਜੋਹਿਆ ਅਵਗਣ ਚੱਲੈ ਨਾਲ ਮਨ ਮਹਿ ਮਨ ਉਲਟੋ ਮਰੈ ਜੇ ਗੁਣ ਹੋ ਵਹਿ ਨਾਲ ਮੇਰੀ ਮੇਰੀ ਕਰ ਮੋਏ ਵੇਣ ਨਾਵੇ ਦੁਖ ਭਾਲ ਗੜ ਮੰਦਰ ਮਹਿਲਾ ਕਾ ਜਿਉ ਬਾਜੀ ਦੀ ਬਾਣ ਨਾਨਕ ਸੱਚੇ ਨਾਮ ਵੇਣ ਝੂਠਾ ਆਵਣ ਜਾਣ ਆਪੇ ਚਤਰ ਸਰੂਪ ਹੈ ਆਪੇ ਜਾਣ ਸੁ ਜਾਣ ਜੋ ਆਵਹਿ ਸੇ ਜਾਹਿ ਫੁਨ ਆਏ ਗਏ ਪਛਤਾਹਿ ਲਖ 84 ਮੇਦਨੀ ਘਟੈ ਨ ਵਧੈ ਉਤਾਹਿ ਤੇ ਜਨ ਉਬਰੇ ਜਿਨ ਹਰ ਭਾਇਆ ਧੰਦਾ ਮੂਆ ਬਿਗੂਤੀ ਮਾਇਆ ਜੋ ਦੀ ਸਹਿ ਸੋ ਚਾਲ ਸੀ ਕਿਸ ਕੋ ਮੀਤ ਕਰਿਓ ਜੀਵ ਸਮਪੋ ਆਪਣਾ ਤਨ ਮਨ ਆਗੇ ਦੇਉ ਅਸਥਿਰ ਕਰਤਾ ਤੂ ਤਣੀ ਤਿਸ ਹੀ ਕੀ ਮੈਂ ਓਟ ਗੁਣ ਕੀ ਮਾਰੀ ਹਉ ਮੂਈ ਸਬਦ ਰਤੀ ਮਨ ਚੋਟ ਰਾਣਾ ਰਾਉਨ ਕੋ ਰਹਿ ਰੰਗ ਨ ਤੁੰਗ ਬਗੀਰ ਵਾਰੀ ਆਪੁ ਆਪਣੀ ਕੋਇ ਨ ਬੰਧੈ ਧੀਰ ਰਾਹੁ ਬੁਰਾ ਪੀ ਹਾਵਲਾ ਸਰ ਡੂਗਰ ਅਸਗਾਹ ਮੈ ਮਨ ਮੈ ਤਨ ਅਵਗਣ ਝੁਰਮੁਈ ਵਿਣ ਗੁਣ ਕਿਉ ਘਰ ਜਾਹ ਗੁੜੀਆਂ ਗੁਣ ਲੇ ਪ੍ਰਭ ਮਿਲੇ ਕਿਉ ਤਿਨ ਮਿਲਉ ਪਿਆਰ ਤਿਨਹੀ ਜੈਸੀ ਧੀਰਹਾ ਜਪ ਜਪ ਹਿਰਦੈ ਮੁਰਾਰ ਅਵਗਣੀ ਪਰਭੂ ਰਹੈ ਗੁਣ ਪੀ ਵਸੈ ਨਾਲ ਵੇਣ ਸਤ ਗੁਰ ਗੁਣ ਨਾ ਜਪਨੀ ਜਿਚਰ ਸਬਦ ਨ ਕਰੇ ਵਿਚਾਰ ਲਸਕਰੀਆ ਘਰ ਸੰਮਲੇ ਆਏ ਵਜਹੁ ਲਿਖਾਇ ਕਾਰ ਕਮਾਵੇ ਸਿਰ ਧਣੀ ਲਾਹ ਪੱਲੇ ਪਾਈ ਲਬ ਲੋਭ ਬੁਰਾਈਆਂ ਛੋਡੇ ਮਨੋ ਵਿਸਾਰ ਗੜ ਦੋਹੀ ਪਾਤ ਸਾਹਾ ਕੀ ਕਦੇ ਨ ਆਵੇ ਹਾਰ ਚਾਕਰ ਕਹੀਐ ਖਸਮ ਕਾ ਸੋਹੇ ਉਤਰ ਦੇ ਬਜੋ ਗਵਾਏ ਆਪਣਾ ਤਖਤ ਨ ਬੈਸੈ ਸੀ ਪ੍ਰੀਤਮ ਹੱਥ ਵਡਿਆਈਆਂ ਜੈ ਭਾਵੇ ਤੈਦੀ ਆਪ ਕਰੀ ਕਿਸ ਆਖੀਐ ਅਵਰ ਨ ਕੋਈ ਕਰੇ ਬੀਜੋ ਸੁਜੈ ਕੋ ਨਹੀਂ ਬਹਿਦੁਲੀ ਚਾ ਪਾਈ ਨਰਕ ਨਿਵਾਰਨ ਨ ਰਹਿ ਗੰਨਰ ਸਾਚੋ ਸਾਚੈ ਨਾਈ ਵਣ ਤ੍ਰਿਣ ਝੂੜਤ ਫਿਰ ਰਹੀ ਮਨ ਮਹਿ ਕਰੋ ਵਿਚਾਰ ਲਾਲ ਰਤਨ ਬਹੁ ਮਾਨਕੀ ਸਤਿਗੁਰ ਹਾਥ ਪੰਡਾਰ ਉਤਮ ਹੋਵਾ ਪ੍ਰਭ ਮਿਲੈ ਇਕ ਮਨ ਇਕੈ ਭਾਇ ਨਾਨਕ ਪ੍ਰੀਤਮ ਰਸ ਬਿਲੇ ਲਾਹ ਲੈ ਪਰਥਾਈ ਰਚਨਾ ਰਾਚ ਜਿੰਨ ਰਚੀ ਜਿੰਨ ਸਿਰ ਆ ਆਕਾਰ ਗੁਰਮਖ ਬੇਅੰਤ ਧਿਆਈਐ ਅੰਤ ਨ ਪਾਰਾਵਾਰ ਅੜਾੜੈ ਰੂੜਾ ਹਰ ਜੀਉ ਸੋਈ ਤਿਸ ਬਿਨ ਰਾਜਾ ਅਵਰ ਨ ਕੋਈ ੜਾੜੈ ਗਾਰੜ ਤੁਮ ਸੁਣੋ ਹਰ ਵਸੈ ਮਨ ਮਾਹੀ ਗੁਰ ਪ੍ਰਸਾਦੀ ਹਰ ਪਾਈਐ ਮਤ ਕੋ ਭਰਮ ਭੁਲਾਹਿ ਸੋ ਸਾਹੂ ਸਾਚਾ ਜਿਸ ਹਰ ਧਨ ਰਾਸ ਗੁਰਮੁਖ ਪੂਰਾ ਤਿਸ ਸਾਬਾਸ ਰੂੜੀ ਬਾਣੀ ਹਰ ਪਾਇਆ ਗੁਰ ਸਬਦੀ ਵਿਚਾਰ ਆਪ ਗਿਆ ਦੁੱਖ ਕਟਿਆ ਹਰ ਵਾਰ ਪਾਇਆ ਨਾਰ ਸੋਇਨਾ ਰੂਪਾ ਸੰਜੀਐ ਧਨ ਕਾਚਾ ਬਖਸ਼ਾਰ ਸਾਹੁ ਸਦਾਈ ਸੰਚ ਤਨ ਦੁਬਦਾ ਹੋਇ ਖੁਆਰ ਸਚਿਆਰੀ ਸਚ ਸੰਚਿਆ ਸਾਚੋ ਨਾਮ ਅਮੋਲ ਆਰ ਨਿਰਮਾਇਲ ਊਜਲ ਪਤ ਸਾਚੀ ਸੱਚ ਬੋਲ ਸਾਜਨ ਮੀਤ ਸੁ ਜਾਣ ਤੂ ਤੂ ਸਰਵਰ ਤੂ ਹੰਸ ਸਾਚੋ ਠਾਕੁਰ ਮਨ ਵਸੈ ਹਉ ਬਲ ਹਾਰੀ ਤਿਸ ਮਾਇਆ ਮਮਤਾ ਮੋਹਣੀ ਜਿਨ ਕੀਤੀ ਸੋ ਜਾਣ ਵਿਖਿਆ ਅੰਮ੍ਰਿਤ ਏਕ ਹੈ ਬੂਝੈ ਪੁਰਖ ਸੁ ਜਾਣ ਖਿਮਾ ਵਿਹੂਣੇ ਖੱਪ ਗਏ ਹੂੰ ਹਣ ਲਖ ਅਸ਼ੰਖ ਗਣਤ ਨ ਆਵੇ ਕਿਉ ਗਣੀ ਕਪਖਪ ਮੁਏ ਬਸੰਖ ਖਸਮ ਪਛਾਣੈ ਆਪਣਾ ਖੂਲੇ ਬੰਦ ਨ ਪਾਈ ਸਬਦ ਮਹਿਲੀ ਕਰਾ ਤੂ ਕਿਮਾ ਸੱਚ ਸੁਖ ਭਾਇ ਖਰਚ ਖਰਾ ਧਨ ਧਿਆਨ ਤੂ ਆਪੇ ਵਸਹਿ ਸਰੀਰ ਮਨ ਤਨ ਮੁਖ ਜਾਪੈ ਸਦਾ ਗੁਣ ਅੰਤਰ ਮਨ ਧੀਰ ਹੁਮੈ ਖਪੈ ਖਪਾਇਸੀ ਬੀਜੋ ਵਤ ਵਿਕਾਰ ਜੰਤ ਉਪਾਇ ਵਿੱਚ ਪਾਇਨ ਕਰਤਾ ਅਲਗ ਅਪਾਰ ਸ੍ਰਿਸ਼ਟੇ ਪੇ ਨਾ ਜਾਣੈ ਕੋਈ ਸ੍ਰਿਸ਼ਟਾ ਕਰ ਸੁ ਨਿਹਚੋ ਹੋਇ ਸੰਪੈ ਕੋਈ ਸਰ ਧਿਆਈਐ ਸੰਪੈ ਪੁਰਬ ਲਿਖੇ ਕੀ ਪਾਈਐ ਸੰਪੈ ਕਾਰਣ ਚਾਕਰ ਜੋਰ ਸਮ ਪੈਸਾਠ ਨ ਚਾਲੈ ਹੂਰ ਬਿਨ ਸਾਚੀ ਨਹੀਂ ਦਰ ਗਹਿਮਾਨ ਹਰ ਰਸ ਪੀਵੈ ਛੁਟੈ ਨਿਦਾਨ ਕੀਰਤ ਹੀਰਤ ਏ ਸਖੀ ਹੋਏ ਰਹੀ ਹੈਰਾਨ ਹਉ ਹਉ ਕਰਦੀ ਮੈਮੁਈ ਸ਼ਬਦ ਰਵੈ ਮਨ ਗਿਆਨ ਹਾਰ ਡੋਰ ਕੰਕਨ ਕਣੀ ਕਰ ਥਾਕੀ ਸੀ ਗਾਰ ਮਿਲ ਪ੍ਰੀਤਮ ਸੁਖ ਪਾਇਆ ਸਗਲ ਗੁਣਾ ਗਲ ਹਾਰ ਨਾਨਕ ਗੁਰਮੁਖ ਪਾਈਐ ਹਰ ਸਿਓ ਪ੍ਰੀਤ ਪਿਆਰ ਹਰ ਬਿਨ ਕਿਨ ਸੁਖ ਪਾਇਆ ਦੇਖੋ ਮਨ ਵਿਚਾਰ ਹਰ ਪੜਨਾ ਹਰ ਬੁੱਝਣਾ ਹਰ ਸਿਓ ਰਖੋ ਪਿਆਰ ਹਰ ਜਪੀਐ ਹਰ ਧਿਆਈਐ ਹਰ ਕਾ ਨਾਮ ਆਧਾਰ ਲੇਖ ਨ ਮਿਟਈ ਸਖੀ ਜੋ ਲਿਖਿਆ ਕਰਤਾਰ ਆਪੇ ਕਾਰਣ ਜਿਨ ਕੀ ਆ ਕਰ ਕਿਰਪਾ ਭਗਧਾਰ ਕਰਦੇ ਹੱਥ ਵਡਿਆਈਆ 부ਝੋ ਗੁਰਬੀਚਾਰ ਲਿਖਿਆ ਫੇਰ ਨਸਕੀਐ ਜਿਉ ਭਾਵੀ ਤਿਉਸਾਰ ਨਦਰ ਤੇਰੀ ਸੁਖ ਪਾਇਆ ਨਾਨਕ ਸਬਦ ਵਿਚਾਰ ਮਨ ਮੁਖ ਭੂਲੇ ਪਜ ਮੁਏ ਉਬਰੇ ਗੁਰਬੀਚਾਰ ਜੇ ਪੁਰਖ ਨਦਰ ਨ ਆਵਈ ਤਿਸ ਕਾ ਕੀ ਕਰ ਕਹਿਆ ਜਾਏ ਜੇ ਪੁਰਖ ਨਦਰ ਨ ਆਵਈ ਤਿਸ ਕਾ ਕਿਆ ਕਰ ਕਹਿਆ ਜਾਏ ਬਲਹਾਰੀ ਗੁਰ ਆਪਣੇ ਜਿਨ ਹਿਰਦੈ ਦਿੱਤਾ ਦਿਖਾਏ ਪਾਦਾ ਪੜਿਆ ਆਕੀਐ ਵਿਦਿਆ ਵਿਚ ਰਹਿ ਸਹਜ ਸੁਭਾਈ ਵਿਦਿਆ ਸੋਧੈ ਤਦ ਲਹੈ RAM ਨਾਮ ਲੇਵਲਾਈ ਮਨਮੁਖ ਵਿਦਿਆ ਬਿਕਰਦਾ ਬਿਕ ਕੱਟੇ ਬਿਕ ਖਾਇ ਮੂਰਖ ਸ਼ਬਦ ਨਾ ਚੀਨੈ ਸੂਝ ਬੂਝ ਨਹ ਕਾਇ ਪਾਦਾ ਗੁਰਮਖ ਆਖੀਐ ਚਾਟੜਿਆ ਮਤ ਦੀ ਨਾਮ ਸਮਲੋ ਨਾਮ ਸੰਗ ਰਹੁ ਲਾਹਾ ਜਗ ਮਹਿਲੀ ਸੱਚੀ ਪੱਡੀ ਸੱਚ ਮਨ ਪੜੀਐ ਸ਼ਬਦ ਸੋਸਾਰ ਨਾਨਕ ਸੋ ਪੜਿਆ ਸੋ ਪੰਡਤ ਬੀਨਾ ਜਿਸ ਰਾਮ ਨਾਮ ਗਲਹਾਰ ਰਾਮ ਕਲੀ ਮਹੱਲਾ ਪਹਿਲਾ ਸਿੱਧ ਗੋਸਟ ਇੱਕ ਓੰਕਾਰ ਸਤਗੁਰ ਪ੍ਰਸਾਦ ਸਿੱਧ ਸਬਾ ਕਰ ਆਸਣ ਬੈਠੀ ਸੰਤ ਸਬਾ ਜੈਕਾਰੂ ਤਿਸ ਆਗੇ ਰਹਿ ਰਾਸ ਹਮਾਰੀ ਸਾਚਾ ਅપર ਅਪਾਰੂ ਮਸਤਕ ਕਾਡ ਧਰੀ ਤਿਸ ਆਗੇ ਤਨ ਮਨ ਆਗੇ ਦੇਵ ਨਾਨਕ ਸੰਤ ਮਿਲੈ ਸੱਚ ਪਾਈਐ ਸਹਜ ਭਾਈ ਜਸ ਲਿਓ ਕਿਆ ਭਵੀਐ ਸੱਚ ਸੂਚਾ ਹੋਇ ਸਾਚ ਸਬਦ ਬਿਨ ਮੁਕਤ ਨਾ ਕੋਈ ਰਹਾਉ ਕਵਨ ਤੁਮੀ ਕਿਆ ਨਾਉ ਤੇਰਾ ਕੌਣ ਮਾਰਗ ਕੌਣ ਸੋ ਆਉ ਸਾਚ ਕਹੋ ਅਰਦਾਸ ਹਮਾਰੀ ਹਉ ਸੰਤ ਜਨਾ ਬਲ ਜਾਉ ਕਹਿ ਬੈ ਸੋ ਕਹਿ ਰਹੀਐ ਬਾਲੀ ਕਹਿ ਆਵੂ ਕਹਿ ਜਾਓ ਨਾਨਕ ਬੋਲੇ ਸੁਣ ਬੈ ਰਾਗੀ ਕਿਆ ਤੁਮਾਰਾ ਰਾਹੂ ਘਟ ਘਟ ਬੈਸ ਨਿਰੰਤਰ ਰਹੀਐ ਚੱਲੈ ਸਤਿਗੁਰ ਪਾਏ ਸਹਜੇ ਆਏ ਹੁਕਮ ਸਿਧਾਈ ਨਾਨਕ ਸਦਾ ਰਜਾਈ ਆਸਣ ਬੈਸਣ تیر ਨਾਰਾਇਣ ਐਸੀ ਗੁਰਮਤਿ ਪਾਏ ਗੁਰਮੁਖ ਬੂਜੈ ਆਪ ਪਛਾਣੈ ਸੱਚੇ ਸੱਚ ਸਮਾਈ ਦੁਨੀਆ ਸਾਗਰ ਦੁਤਰ ਕਹੀਐ ਕਿਉ ਕਰ ਪਾਈਐ ਪਾਰੋ ਚਰਪਟ ਬੋਲੇ ਔਦੂ ਨਾਨਕ ਦੇਹ ਸੱਚਾ ਵਿਚਾਰੋ ਆਪੇ ਆਖੈ ਆਪੇ ਸਮਝੈ ਤਿਸ ਕਿਆ ਉੱਤਰ ਦੀਜੈ ਸਾਚ ਕਹੋ ਤੁਮ ਪਾਰਗ੍ਰਾਮੀ ਤੁਝ ਕਿਆ ਬੈਸਣ ਦੀਜੈ ਜਿਵੇਂ ਜਲ ਮਹਿ ਕਮਲ ਨਿਰਾਲਮ ਮੁਰਗਾਈ ਨਹਿਸਾਣੀ ਸੁਰਤ ਸਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੀ ਰਹੇ ਇਕਾਂਤ ਇਕੂ ਮਨ ਵਸਿਆ ਆਸਾ ਮਾਹੀ ਨਿਰਸੂ ਅਗਮ ਅਗੋਚਰ ਦੇਖ ਦਿਖਾਈ ਨਾਨਕ ਤਾਕਾ ਦਸ ਸੁਣ ਸੁਆਮੀ ਅਰਦਾਸ ਅਮਾਰੀ ਪੂਚੋ ਸਾਚ ਵਿਚਾਰੂ ਰੋਸ ਨ ਕੀਜੈ ਉਤਰ ਦੀਜੈ ਕਿਉ ਪਾਈਐ ਗੁਰਦੁਆਰੂ ਇਹੋ ਮਨ ਚਲ ਤੋ ਸੱਚ ਕਰ ਬੈਸੈ ਨਾਨਕ ਨਾਮ ਆਧਾਰੂ ਅਪੇ ਮੇਲ ਮਿਲਾਏ ਕਰਤਾ ਲਾਗੇ ਸਾਚ ਪਿਆਰੂ ਹਾਟੀ ਬਾਟੀ ਰਹੇ ਨਿਰਾਲੇ ਰੂਖ ਬਿਰਖ ਉਦਿਆਨੇ ਕੰਦ ਮੂਲ ਆਹਾਰੂ ਖਾਈਐ ਔਦੂ ਬੋਲੇ ਗਿਆਨੀ ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨਾ ਲਾਗੇ ਕਾਈ ਗੋਰਖ ਪੂਤ ਲੋਹਾਰੀ ਪਾ ਬੋਲੇ ਜੋਗ ਜੁਗਤ ਵਿਧਸਾਈ ਹਾਟੀ ਬਾਟੀ ਨੀਂਦ ਨਾ ਆਵੇ ਪਰ ਘਰ ਚੇਤ ਨ ਢੁਲਾਈ ਬਿਨ ਨਾ ਆਵੇ ਮਨ ਟੀਕ ਨ ਟਿਕਈ ਨਾਨਕ ਭੂਖ ਨ ਜਾਈ ਹਾਟ ਪਟਣ ਘਰ ਗੁਰੂ ਦਿਖਾਇਆ ਸਹਜੇ ਸੱਚ ਵਾਪਾਰੂ ਖੰਡਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੋ ਦਰਸਨ ਠੇਖ ਕਰੋ ਜੋ ਗਿੰਦਰਾ ਮੁੰਦਰਾ ਝੋਲੀ ਕਿੰਤਾ ਬਾਰ ਹੈ ਅੰਤਰ ਏਕ ਸਰੇ ਵੋ ਖਾਟ ਦਰਸਨ ਇਕ ਪੰਥਾ ਇਨ ਬਿਦਮਨ ਸਮਝਾਈਐ ਪੁਰਖਾ ਬਾਹੜ ਝੂਟ ਨ ਖਾਈਐ ਨਾਨਕ ਬੋਲੇ ਗੁਰਮੁਖ ਬੂਜੈ ਜੋਗ ਜੁਗਤ ਇਵ ਪਾਈਐ ਅੰਤਰ ਸ਼ਬਦ ਨਰੰਤਰ ਮੁਦਰਾ ਹੁ ਮੈਂ ਮਮਤਾ ਦੂਰ ਕਰੀ ਕਾਮ ਕ੍ਰੋਧ ਅਹੰਕਾਰ ਨਿਵਾਰਐ ਗੁਰ ਕੈ ਸਬਦ ਸੋ ਸਮਝਿ ਪਰੀ ਖਿੰਤਾ ਝੋਲੀ ਭਰਪੁਰ ਰਹਾ ਨਾਨਕ ਤਾਰੇ ਏਕ ਹਰੀ ਸਾਚਾ ਸਾਹਿਬ ਸਾਚੀ ਨਾਈ ਪਰਖੈ ਗੁਰ ਕੀ ਬਾਤ ਕਰੀ ਉੰਦੋ ਖੱਪਰ ਪੰਜ ਭੂ ਟੋਪੀ ਕਾਇਆ ਕੜਾਸਣ ਮਨ ਜਾ ਗੋਟੀ ਸਤ ਸੰਤੋਖ ਸੰਜਮ ਹੈ ਨਾਲ ਨਾਨਕ ਗੁਰਮਖ ਨਾਮ ਸੰਭਾਲ ਕਵਨ ਸੋ ਗੁਪਤਾ ਕਵਨ ਸੋ ਮੁਕਤਾ ਕਵਨ ਸੋ ਗੁਪਤਾ ਕਵਨ ਸੋ ਮੁਕਤਾ ਕਵਨ ਸੋ ਅੰਤਰ ਬਾਹਰ ਜੁਗਤਾ ਕਵਨ ਸੋ ਆਵੈ ਕਵਨ ਸੋ ਜਾਇ ਕਵਨ ਸੋ ਤ੍ਰਿ ਭਵਨ ਰਹਿ ਆਸਮਾਏ ਘਟ ਘਟ ਗੁਪਤਾ ਗੁਰਮਖ ਮੁਕਤਾ ਅੰਤਰ ਬਾਹਰ ਸ਼ਬਦ ਸੋ ਜੁਗਤਾ ਮਨ ਮੁਖ ਬਿਨਸੈ ਆਵੈ ਜਾਇ ਨਾਨਕ ਗੁਰਮੁਖ ਸਾਚ ਸਮਾਇ ਕਿਉ ਕਰ ਬਾਦਾ ਸਰਪਨ ਖਾਦਾ ਕਿਉ ਕਰ ਖੋਇਆ ਕਿਉ ਕਰ ਲਾਦਾ ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ ਇਹ ਤਤ ਵਿਚਾਰੈ ਸੋ ਗੁਰੂ ਹਮਾਰਾ ਦੁਰਮਤ ਬਾਦਾ ਸਰਪਨ ਖਾਦਾ ਮਨ ਮੁਖ ਖੋਇਆ ਗੁਰਮਖ ਲਾਦਾ ਸਤਗੁਰ ਮਿਲੈ ਅੰਧੇ ਰਾਜਾਈ ਨਾਨਕ ਹੋਮੇ ਮੀਟ ਸਮਾਇ ਸੁਨ ਨਿਰੰਤਰ ਦੀਜੈ ਬੰਦ ਉਡੈ ਨ ਹੰਸਾ ਪੜੈ ਨ ਕੰਧ ਸਹਿਜ ਗੁਪਾ ਘਰ ਜਾਣੈ ਸਾਚਾ ਨਾਨਕ ਸਾਚੇ ਭਾਵੇ ਸਾਚਾ ਕਿਸ ਕਾਰਨ ਗ੍ਰਹਿ ਤਜਿਉ ਉਦਾਸੀ ਕਿਸ ਕਾਰਨ ਇਹ ਉਪੀਖ ਨਿਵਾਸੀ ਕਿਸ ਵਖਰ ਕੀ ਤੁਮ ਬਣ ਜਾਰੀ ਕਿਉ ਕਾਰ ਸਾਥ ਲੰਘਾ ਬਹੁ ਪਾਰੀ ਗੁਰਮਕ ਕੋ ਜਿਤ ਭਈ ਉਦਾਸੀ ਦਰਸਨ ਕੈ ਤਾਈ ਭੇਖ ਨਿਵਾਸੀ ਸਾਚ ਵਖਰ ਕੀ ਹਮ ਬਣ ਜਾਰੀ ਨਾਨਕ ਗੁਰਮਕ ਉਤਰਸ ਪਾਰੀ ਕਿਤ ਬਿਦ ਪੁਰਖਾ ਜਨਮ ਬਟਾਇਆ ਕਾਹੇ ਕਉ ਤੁਝ ਇਹੋ ਮਨ ਲਾਇਆ ਕਿਤ ਵਿਦ ਆਸਾ ਮਨ ਸਾ ਖਾਈ ਕਿਤ ਵਿਦ ਜੋਤ ਨਿਰੰਤਰ ਪਾਈ ਬਿਨ ਦੰਤਾ ਕਿਉ ਖਾਈਐ ਸਾਰ ਨਾਨਕ ਸਾਚਾ ਕਰਹੁ ਵਿਚਾਰ ਸਤਿਗੁਰ ਕੈ ਜਨਮੇ ਗਵਨ ਮਿਟਾਇਆ ਅਨਹਤ ਰਾਤੀ ਅਨਹਤ ਰਾਤੀ ਇਹੋ ਮਨ ਲਾਇਆ ਮਨ ਸਾ ਆਸਾ ਸਬਦ ਜਲਾਈ ਗੁਰਮਖ ਜੋਤ ਨਿਰੰਤਰ ਪਾਈ ਦ੍ਰਗੁਣ ਮੀਟੇ ਖਾਈਐ ਸਾਰ ਨਾਨਕ ਤਾਰੀ ਤਾਰਨ ਹਾਰ ਆਦ ਕਉ ਕਮਨ ਵਿਚਾਰ ਕਦੀ ਹਲੇ ਸੁਨ ਕਹਾ ਘਰ ਵਸੋ ਗਿਆਨ ਕੀ ਮੁੰਦਰਾ ਕਮਨ ਕਥੀ ਹਲੇ ਘਟ ਘਟ ਕਮਨ ਨਿਵਾਸੋ ਕਾਲ ਕਠੀਂਗਾ ਕਿਉ ਜਲਾਈ ਹਲੇ ਕਿਉ ਨਿਰਭਉ ਘਰ ਜਾਈਐ ਸਹਿਜ ਸੰਤੋਖ ਆਸਣ ਜਾਣੈ ਕਿਉ ਛੇਦੇ ਬੈਰ ਆਈਐ ਗੁਰ ਕੈ ਸਬਦ ਹੋ ਮੈਂ ਬਿਖਮਾਰੈ ਤਾ ਨਿਜ ਘਰ ਹੋਵੈ ਵਾਸੁ ਜਿਨ ਰਚ ਰਚਿਆ ਤਿਸ ਸਬਦ ਪਛਾਨੈ ਨਾਨਕ ਤਾ ਕਾ ਦਸ ਕਹਾ ਤੀ ਆਵੈ ਕਹਾ ਇਹ ਜਾਵੈ ਕਹਾ ਇਹ ਰਹੈ ਸਮਾਈ ਏਸ ਸਬਦ ਕਉ ਜੋ ਅਰਥ ਆਵੈ ਤਿਸ ਗੁਰ ਤੇਲ ਨ ਤਮਾਈ ਕਿਉ ਤਤੈ ਅਵਗਤਿ ਪਾਵੈ ਗੁਰਮੁਖ ਲਗੈ ਪਿਆਰੁ ਆਪਿ ਸਰਤਾ ਆਪਿ ਕਰਤਾ ਕਉ ਨਾਨਕ ਬੀਚਾਰੋ ਹੁਕਮਿ ਆਵੈ ਹੁਕਮਿ ਜਾਵੈ ਹੁਕਮਿ ਰਹਿ ਸਮਾਈ ਪੂਰੇ ਗੁਰ ਤੇ ਸਾਚ ਕਮਾਵੈ ਗਤ ਮਿਤ ਸਬਦੇ ਪਾਈ ਆਦ ਕਉ ਬਿਸਮਾਦ ਬੀਚਾਰ ਕਥਿ ਹਲੇ ਸੋ ਨਿਰੰਤਰ ਵਾਸ ਲੀਆ ਅਕਲ ਪਤ ਮੁਦਰਾ ਗਿਆਨ ਅਕਲ ਪਤ ਮੁਦਰਾ ਗੁਰ ਗਿਆਨ ਵਿਚਾਰੀ ਅਲੇ ਘਟ ਘਟ ਸਾਚਾ ਸਰਬ ਜੀਆ ਗੁਰ ਬਚਨੀ ਅਵਗਤ ਸਮਾਇਐ ਤਤ ਨਰੰਜਨ ਸਹਿਜ ਲਹੈ ਨਾਨਕ ਦੂਜੀ ਕਾਰ ਨ ਕਰਣੀ ਸੇਵੈ ਸਿੱਖ ਸੁਖੋਜ ਲਹੈ ਹੁਕਮ ਬਿਸਮਾਦ ਹੁਕਮ ਪਛਾਲੈ ਜੀਅ ਜੁਗਤ ਸਚ ਜਾਣੈ ਸੋਈ ਆਪ ਮੀਹਟ ਨਿਰਾਲਮ ਹੋਵੈ ਅੰਤਰ ਸਾਚ ਜੋਗੀ ਕਹੀਐ ਸੋਈ ਅਵਗਤੋ ਨਿਰਮਾਇਲ ਉਪਜੇ ਨਿਰਗੁਣ ਤੇ ਸਰਗੁਣ ਤੀਆ ਸਤ ਗੁਰ ਪਰਚੈ ਪਰਮ ਪਦ ਪਾਈਐ ਸਾਚੈ ਸਬਦ ਸਮਾਇ ਲੀਆ ਏਕੇ ਕੌ ਸੱਚ ਇਕਾ ਜਾਣੈ ਹੋਮੈ ਦੂਜਾ ਦੂਰ ਕੀਆ ਸੋ ਜੋਗੀ ਗੁਰ ਸਬਦ ਪਛਾਣੈ ਅੰਤਰ ਕਮਲ ਪਰਗਾਸthia ਜੀਵਤ ਮਰੇ ਤਾਂ ਸਭ ਕਿਸ ਸੂਜੈ ਅੰਤਰ ਜਾਣੈ ਸਰਬ ਦਇਆ ਨਾਨਕ ਤਾਕੋ ਮਿਲੈ ਵਡਾਈ ਆਪ ਪਛਾਣੈ ਸਰਬ ਜੀਆ ਸਾਚਉ ਉਪਜੈ ਸਾਚ ਸਮਾਵੈ ਸਾਚੇ ਸੂਚੇ ਏਕ ਮਯਾ ਝੂਠੇ ਆਵੈ ਠਵਰ ਨ ਪਾਵੈ ਦੂਜੈ ਆਵਾ ਗੌਣ ਭਾਇਆ ਆਵਾਗਣ ਮਿਟੈ ਗੁਰ ਸਬਦ ਦੀ ਆਪੇ ਪਰਖੈ ਬਖਸ ਲਿਆ ਏ ਕਾਬੀ ਦੰ ਦੂਜੈ ਬਿਆਪੀ ਨਾਮ ਰਸਾਇਣ ਬਿਸਰਿਆ ਸੋ 부ਜੈ ਜਿਸ ਆਪ 부ਝਾਈ ਗੁਰ ਕੈ ਸਬਦ ਸੋ ਮੁਕਤ ਭਇਆ ਨਾਨਕ ਤਾਰੀ ਤਾਰਨ ਹਾਰਾ ਹੋਮੈ ਦੂਜਾ ਪਰ ਹਰਿਆ ਮਨ ਮੁਖ ਭੂਲੇ ਜਮ ਕੀ ਕਾਣ ਪਰ ਘਰ ਜੋ ਹੈ ਹਾਣੀ ਹਾਨ ਮਨਮੁਖ ਭਰਮ ਪਵੈ ਬੇਬਾਣ ਵੇ ਮਾਰਗ ਮੂਸੈ ਮੰਤਰ ਮਸਾਣ ਸਬਦ ਨ ਚੀਨੈ ਲਵੈ ਕੋ ਬਾਣ ਨਾਨਕ ਸਾਚ ਰੱਦੀ ਸੁਖ ਜਾਣ ਗੁਰਮਖ ਸਾਚੇ ਕਾ ਭਉ ਪਾਵੇ ਗੁਰਮਖ ਬਾਣੀ ਅਖੜ ਕਢਾਵੇ ਗੁਰਮਖ ਨਿਰਮਲ ਹਰ ਗੁਣ ਗਾਵੇ ਗੁਰਮਖ ਪਵਿੱਤਰ ਪਰਮ ਪਦ ਪਾਵੇ ਗੁਰਮੁਖ ਰੋਮ ਰੋਮ ਹਰ ਧਿਆਵੈ ਨਾਨਕ ਗੁਰਮੁਖ ਸਾਚ ਸਮਾਵੈ ਗੁਰਮੁਖ ਪਰਚੈ ਬੀਦ ਵਿਚਾਰੀ ਗੁਰਮੁਖ ਪਰਚੈ ਤਰਿਆ ਤਾਰੀ ਗੁਰਮੁਖ ਪਰਚੈ ਸੋ ਸਬਦ ਗਿਆਨੀ ਗੁਰਮੁਖ ਪਰਚੈ ਅੰਤਰ ਵਿਦ ਜਾਣੀ ਗੁਰਮੁਖ ਪਾਈਐ ਅਲਖ ਅਪਾਰ ਨਾਨਕ ਗੁਰਮੁਖ ਮੁਕਤ ਦੁਆਰ ਗੁਰਮੁਖ ਅਕਥ ਕਥੈ ਵਿਚਾਰ ਗੁਰਮੁਖ ਨਿਭੈ ਸਭ ਪਰਵਾਰ ਗੁਰਮੁਖ ਜਪੀਐ ਅੰਤਰ ਪਿਆਰ ਗੁਰਮੁਖ ਪਾਈਐ ਸਬਦ ਅਚਾਰ ਸਬਦ ਭੇਦ ਜਾਣੈ ਜਾਣਾਈ ਨਾਨਕ ਹੋਮੈ ਜਾਲ ਸਮਾਈ ਗੁਰਮੁਖ ਤਰਤੀ ਸਾਚੈ ਸਾਜੀ ਤਿਸ ਮਹਿ ਊਪਤ ਕਪਤ ਸੁਬਾਜੀ ਗੁਰ ਕੈ ਸਬਦ ਰਪੈ ਰੰਗ ਲਾਏ ਸਾਜ ਰਤੋ ਪਤਿ ਸਿਉ ਘਰ ਜਾਇ ਸਾਚ ਸਬਦ ਬਿਨ ਪਤ ਨਹੀਂ ਪਾਵੈ ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ ਗੁਰਮੁਖ ਅਸ਼ਟ ਸਿੱਧੀ ਗੁਰਮੁਖ ਅਸ਼ਟ ਸਿੱਧੀ ਸਭ ਬੁੱਧੀ ਗੁਰਮੁਖ ਪਵਜਲ ਤਰੀਐ ਸੱਚ ਸੁਧੀ ਗੁਰਮੁਖ ਸਾਰੇ ਅਪਸਰ ਬਿਦ ਜਾਣੈ ਗੁਰਮੁਖ ਪਰ ਵਿਰਤ ਨਰ ਵਿਰਤ ਪਛਾਣੈ ਗੁਰਮੁਖ ਤਾਰੇ ਪਾਰ ਉਤਾਰੇ ਨਾਨਕ ਗੁਰਮੁਖ ਸ਼ਬਦ ਨਿਸਤਾਰੇ ਨਾ ਮੇਰਾ ਤੇ ਹੋ ਮੈਂ ਜਾਈ ਨਾਮ ਰਤੇ ਸਚ ਰਹੇ ਸਮਾਏ ਨਾਮ ਰਤੇ ਜੋਗ ਜੁਗਤ ਵਿਚਾਰ ਨਾਮ ਰਤੇ ਪਾਵੈ ਮੁਖ ਦਵਾਰ ਨਾਮ ਰਤੇ ਤ੍ਰਿ ਭਵਨ ਸੋਜੀ ਹੋਏ ਨਾਨਕ ਨਾਨਕ ਨਾਮ ਰਤੇ ਸਦਾ ਸੁਖ ਹੋਏ ਨਾਮ ਰਤੇ ਸਿਦਗੋਸ਼ਟ ਹੋਏ ਨਾਮ ਰਤੇ ਸਦਾ ਤਪ ਹੋਏ ਨਾਮ ਰਤੇ ਸੱਚ ਕਰਨੀ ਸਾਰ ਨਾਮ ਰਤੇ ਗੁਣ ਗਿਆਨ ਵਿਚਾਰ ਬਿਨ ਨਾਵੇ ਬੋਲੇ ਸਭ ਬੇਕਾਰ ਨਾਨਕ ਨਾਮ ਰਤੇ ਤਿਨ ਕਉ ਜੈਕਾਰ ਪੂਰੇ ਗੁਰ ਤੇ ਨਾਮ ਪਾਇਆ ਜਾਏ ਜੋਗ ਜੁਗਤ ਸੱਚ ਰਹੇ ਸਮਾਏ ਬਾਰੇ ਮਹ ਜੋਗੀ ਪਰਮਾਈ ਸੰਨਿਆਸੀ ਸੇ ਆਚਾਰ ਗੁਰ ਕੈ ਸਬਦ ਜੋ ਮਾਰ ਜੀਵੇ ਸੋ ਪਾਏ ਮੁਖ ਦਵਾਰ ਬੇਨ ਸਬਦੈ ਸਭ ਦੂਜੈ ਲਾਗੀ ਦੇਖੋ ਹਿਰਦੈ ਵਿਚਾਰ ਨਾਨਕ ਵੱਡੇ ਸੇ ਵਡਭਾਗੀ ਜਿਨੀ ਸੱਚ ਰਖਿਆ ਉਰਧਾਰ ਗੁਰਮਖ ਰਤਨ ਲਹੈ ਲਿਵਲਾਏ ਗੁਰਮਖ ਪਰਖੈ ਰਤਨ ਸੁਭਾਈ ਗੁਰਮਖ ਸਾਚੀ ਕਾਰ ਕਮਾਏ ਗੁਰਮਖ ਸਾਚੀ ਮਨ ਪਤੀ ਆਏ ਗੁਰਮਖ ਅਲਖ ਲਖਾਏ ਤਿਸ ਭਾਵੇ ਨਾਨਕ ਗੁਰਮਖ ਝੂਠ ਨਾ ਖਾਵੇ ਗੁਰਮੁਖ ਨਾਮਦਾਨ ਇਸ ਨਾਨ ਗੁਰਮੁਖ ਲਾਗੈ ਸਹਿਜ ਧਿਆਨ ਗੁਰਮੁਖ ਪਾਵੈ ਦਰਗਹਿ ਮਾਨ ਗੁਰਮੁਖ ਭਉ ਪੰਜਨ ਪ੍ਰਧਾਨ ਗੁਰਮੁਖ ਕਰਣੀ ਕਾਰ ਕਰਾਈ ਨਾਨਕ ਗੁਰਮੁਖ ਮੇਲ ਮਿਲਾਏ ਗੁਰਮੁਖ ਸਾਸਤਰ ਸਿਮਰਤ ਬੀਦ ਗੁਰਮੁਖ ਪਾਵੈ ਘਟ ਘਟ ਭੀਦ ਗੁਰਮੁਖ ਵੈਰ ਵਿਰੋਧ ਗਵਾਵੇ ਗੁਰਮੁਖ ਸਗਲੀ ਗਣਤ ਮਿਟਾਵੇ ਗੁਰਮੁਖ RAM ਨਾਮ ਰੰਗ ਰਾਤਾ ਗੁਰ ਨਾਨਕ ਗੁਰਮੁਖ ਖਸਮ ਪਛਾਦਾ ਗੁਰਮੁਖ RAM ਨਾਮ ਰੰਗ ਰਾਤਾ ਨਾਨਕ ਗੁਰਮੁਖ ਖਸਮ ਪਛਾਤਾ ਬਿਨ ਗੁਰ ਪਰਮੈ ਆਵੇ ਜਾਏ ਬਿਨ ਗੁਰ ਘਾਲ ਨ ਪਵੈ ਈਥਾਇ ਬਿਨ ਗੁਰ ਮਨੁਆ ਅਤ ਡੋਲਾਏ ਬਿਨ ਗੁਰ ਤ੍ਰਿਪਤ ਨਹੀਂ ਬਿਖ ਖਾਏ ਬਿਨ ਗੁਰ ਬਿਸੀਰ ਦਸੈ ਮਰਵਾਟ ਨਾਨਕ ਗੁਰਬਿਨ ਘਾਟੇ ਘਾਟ ਜਿਸ ਗੁਰ ਮਿਲੈ ਤਿਸ ਪਾਰ ਉਤਾਰੈ ਅਵਗਨ ਮਿਟੈ ਗੁਣ ਨਿਸਤਾਰੈ ਮੁਕਤ ਮਹਾ ਸੁਖ ਗੁਰਬ ਸਬਦ ਵਿਚਾਰ ਗੁਰਮੁਖ ਕਦੇ ਨ ਆਵੈ ਹਾਰ ਤਨ ਤਨ ਹਟੇੜੀ ਇਹ ਮਨ ਬਣ ਜਾਰਾ ਨਾਨਕ ਸਹਿਜੇ ਸੱਚ ਵਾਪਾਰਾ ਗੁਰਮੁਖ ਬੰਧਿਉ ਸੇਤ ਬਿਧਾਤਾ ਲੰਕਾ ਲੂਟੀ ਦੇਤ ਸੰਤਾ ਪੈ ਰਾਮਚੰਦ ਮਾਰਿਓ ਅਹ ਰਾਵਣ ਭੀਦ ਬਪੀਕਣ ਗੁਰਮੁਖ ਪਰਚਾਇਣ ਗੁਰਮੁਖ ਸਾਇਰ ਪਾਣ ਤਾਰੇ ਗੁਰਮੁਖ ਕੋਟ 33 ਉਧਾਰੇ ਗੁਰਮੁਖ ਚੂਕੇ ਆਵਣ ਜਾਣ ਗੁਰਮੁਖ ਦਰਗਹਿ ਪਾਵੈ ਮਾਣ ਗੁਰਮੁਖ ਖੋਟੇ ਖਰੇ ਪਛਾਨ ਗੁਰਮੁਖ ਲਾਗੇ ਸਹਿਜ ਧਿਆਨ ਗੁਰਮੁਖ ਦਰਗਹ ਸਿਫਤ ਸਮਾਈ ਨਾਨਕ ਗੁਰਮੁਖ ਬੰਦ ਨਪਾਏ ਗੁਰਮੁਖ ਨਾਮ ਨਿਰੰਜਨ ਪਾਈ ਗੁਰਮੁਖ ਹਉਮੈ ਸਬਦ ਜਲਾਏ ਗੁਰਮੁਖ ਸਾਚੀ ਕੀ ਗੁਣ ਗਾਏ ਗੁਰਮੁਖ ਸਾਚੈ ਰਹਿ ਸਮਾਈ ਗੁਰਮੁਖ ਸਾਚ ਨਾਮ ਪਤ ਊਤਮ ਹੋਏ ਨਾਨਕ ਗੁਰਮੁਖ ਸਗਲ ਭਵਨ ਕੀ ਸੋਜੀ ਹੋਏ ਕਵਣ ਮੂਲ ਕਵਣ ਮਤ ਵੀਲਾ ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ ਕਵਣ ਕਥਾ ਲਈ ਰਹੁ ਨਿਰਾਲੇ ਬੋਲੇ ਨਾਨਕ ਸੁਣਹੁ ਤੁਮ ਬਾਲੇ ਏਸ ਕਥਾ ਕਾ ਦੇ ਵਿਚਾਰ ਭਵਜਲ ਸ਼ਬਦ ਲੰਘਾਵਣ ਹਾਰ पवन आरंभ सतगुरु मत वीला शब्द गुरु सुरत धुन चेला अकथ कथा ले रहो निराला नानक जुग जुग गुरु गोपाला एक शब्द जित कथा विचारी गुरमुख हौ मैं अग्न निवारी